मैं हाँ चंचल मनोहर सिंह, तुसी देख रहे हो अमृत प्रसार। आप जी का बहुत बहुत स्वागत है। चर्चा करांगे दीपक टीनू गंगेस्टर, उसकी महिला दोस्त 27 वर्यां दी जितेंद्र कौर, जो मानसा पुलिस ते सिट दी मदद नाल बंबई एयरपोर्ट तो फड़ के वापस लियांदी गई है। उसने की नवे सुराग इस केस बारे खोले हैं। ये गल बड़ी अचंबा कर देगी कि उसने जो प्रितपाल सिंह ते टीनू दी दोस्ती जेड़ी के उन्होंने प्यार मोहब्बत बदल चुकी सी, ते ऐसा ही प्रितपाल सिंह भुल ही गया कि वह पुलिस मुलाजम भी है, वह सरकारी नौकर भी है, उसकी कोई जिम्मेवारी भी है। उस यही व्यौंता गिणता रहा कि किवें टीनू नू इस विचों भजाया जा सकता है, ये उसकी रजामंदी नाल होया, ये तय हो गया। लेकिन जतिंदर कौर ने जो कुछ दसिया वो सारा कुछ जेल तंत्र गोइंदवाल साहब दी जेल दे मुलाजमां बारे, जेलर बारे, जेल दे अंदर गंगेस्टरां नूं मिलदी विशेष सहूलतां ते उहनां बारे, अते एएसआई प्रितपाल सिंह ने किवें उहनूं आजाद कराउण लई, असीं इह नहीं कहिंदे उह भज गया, उन्हें पुलिस तो आजाद कराउण लई किवें उहदे नाल मोह जितलाया। और इहदे विच जतिंदर कौर का की रोल है, क्योंकि जिहड़ी गड्डी ते उह भज के गया उह गड्डी गंगेस्टर टीनू ने ही उन्हूं गिफ्ट कीती सी, ये दस्या जांदा एंडेवर गड्डी सी, 25-30 लख दी गड्डी है, उस गड्डी विच उह लै गई उन्हूं, ते उस गड्डी विच ही उह घूमदी फिरदी रही मानसे शहर विच, सरकारी अफसरां दी कलोनी विच जिथे टीनू ते उह ठहरे। और प्रितपाल सिंह ने उन्हां दी रज के सेवा कीती, उन्हां नूं सारियां सहूलतां दित्तियां, खाण दियां, पीण दियां, रहण दियां, ते पूरी प्राइवेसी भी दित्ती। ये सारा कुछ की उसने पैसे दे बदले विच कीता, जां टीनू ने उन्हूं अजिहियां धमकियां दित्तियां कि वह भै पीत हो गया, डर गया और अपनियां सरकारी जिम्मेवारियां नूं भुल गया, ते ओ टीनू ते जतिंदर कौर दी सेवा विच जुट गया। क्योंकि जो गल्लां हुण तीकन जतिंदर कौर ने पुलिस नूं दसियां ओ बहुतियां तां एएसआई दे विरुद्ध, प्रितपाल सिंह दे विरुद्ध ही जांदियां, उहदे भेद खोल दित्ते उन्होंने। उन्हें हुण कोई इस गल च शर्म नहीं महसूस करती कि भी वह प्रितपाल सिंह जिन्हें उस दे मित्र गंगेस्टर दीपक टीनू नू इथों फरार होने विच मदद कीती है, ते उहदे अगेंस्ट कुछ दा बोला, वह पता नहीं महिला कर्मचारी है या नहीं, पर यह दसिया जाता है कि लुधियाने के जगरूप सिंह जी की वह बेटी है, तो हले तक जगरूप सिंह की इंटेरोगेशन क्वेश्चनिंग की है पुलिस ने, नहीं पुलिस उन्हें फड़ के लिया ही नहीं, ये भी नहीं पता। लेकिन जतिंदर कौर भी देश चों भजना चाहती सी, उसनू हवाई अड्डे तो ही फड़िया गया, जिमें उन्हें पुलिस नू दस्या वो मालदीव जा रही सी,
ਤੇ ਮਾਲਦੀਪ ਤੋਂ ਅੱਗੇ ਦੀ ਜਿਹੜੀ ਉਹਦੀ ਯਾਤਰਾ ਸੀ ਤੇ ਜਿਹੜਾ ਉਹਦਾ ਟਾਰਗੇਟ ਸੀ ਕਿਸ ਮੁਲਕ 'ਚ ਜਾਣਾ ਉਹ ਉਹਦਾ ਦੀਪਕ ਟੀਨੂ ਨਾਲ ਨਿਸ਼ਚਿਤ ਸੀ। ਦੀਪਕ ਹੋਰ ਰਸਤੇ ਭੱਜ ਕੇ ਗਿਆ, ਇਹ ਵੱਖਰੇ ਵੱਖਰੇ ਜਾ ਰਹੇ ਸਨ, ਇਹਨਾਂ ਨੇ ਮਾਲਦੀਪ 'ਚ ਇਕੱਠਾ ਹੋਣਾ ਸੀ ਜਾਂ ਉਸ ਤੋਂ ਬਾਅਦ ਕਿਸੇ ਹੋਰ ਮੁਲਕ ਵਿੱਚ ਜਾ ਕੇ ਇਕੱਠੇ ਹੋਣਾ ਸੀ, ਪਰ ਉਸ ਦੀਆਂ ਸਾਰੀਆਂ ਆਸਾਂ 'ਤੇ ਪਾਣੀ ਫਿਰ ਗਿਆ। ਜਿਹੜੀ ਸਿੱਟ ਦੀ ਟੀਮ ਨੇ ਬੜੇ ਸਮੇਂ ਸਿਰ ਉਸ ਨੂੰ ਅਰੈਸਟ ਕਰ ਲਿਆ। ਹੁਣ ਉਹ ਸਾਰਾ ਕੁਝ ਬੜੇ ਆਰਾਮ ਨਾਲ ਦੱਸੀ ਜਾ ਰਹੀ ਹੈ। ਇਹ ਪਤਾ ਲੱਗਾ ਕਿ ਪੁਲਿਸ ਨੇ ਪਹਿਲੇ ਉਹਦੀ ਰੱਜ ਕੇ ਇੰਟੈਰੋਗੇਸ਼ਨ ਕਰ ਲਈ ਹੈ, ਸਾਰਾ ਕੁਝ ਪੁੱਛ ਲਿਆ। ਔਰ ਇਹਦੇ ਫੜੇ ਜਾਣ ਤੋਂ ਬਾਅਦ ਪ੍ਰਿਤਪਾਲ ਸਿੰਘ ਦੀ ਦੁਬਾਰਾ ਇੰਟੈਰੋਗੇਸ਼ਨ ਹੋਈ ਹੈ ਕਿ ਜੇਕਰ ਉਹਨੇ ਪਹਿਲੇ ਕੁਝ ਪੁਲਿਸ ਦੀ ਇਨਵੈਸਟੀਗੇਸ਼ਨ ਸਿੱਟ ਦੇ ਮੈਂਬਰਾਂ ਤੋਂ ਕੁਛ ਲੁਕੋ ਕੇ ਰੱਖਿਆ ਤਾਂ ਉਹ ਉਹਨਾਂ ਨੂੰ ਦੱਸ ਦੇ, ਨਹੀਂ ਤਾਂ ਉਹਦੇ ਸਾਰੇ ਭੇਦ ਜਤਿੰਦਰ ਕੌਰ ਨੇ ਦੱਸ ਦੇਣੇ। ਜਦੋਂ ਕਿ ਸਿੱਟ ਨੇ ਟੀਮ ਨੇ ਬੈਠਣਾ ਅਤੇ ਦੋਨਾਂ ਨੂੰ ਐਂ ਆਹਮੋ ਸਾਹਮਣੇ ਕਰ ਦੇਣਾ ਅਤੇ ਫਿਰ ਸਵਾਲ ਕਰਨੇ। ਉਹਨਾਂ ਸਵਾਲਾਂ ਵੇਲੇ ਉਹਦੇ ਉੱਤੇ ਟੀਵੀ ਕੈਮਰੇ ਲੱਗੇ ਹੋਣਗੇ, ਸਾਰੀ ਰਿਕਾਰਡਿੰਗ ਹੋਏਗੀ ਅਤੇ ਜੋ ਪਹਿਲੇ ਵੀ ਪੁਲਿਸ ਨੇ ਉਹਨਾਂ ਦੀ ਇੰਟੈਰੋਗੇਸ਼ਨ ਕੀਤੀ ਹੈ ਦੋਨਾਂ ਦੀ, ਪਤਾ ਇਹ ਲੱਗਿਆ ਕਿ ਉਹਨਾਂ ਦੀਆਂ ਵੀ ਵੀਡੀਓ ਬਣੀਆਂ ਹੋਈਆਂ। ਸੋ ਇਹ ਵੀ ਹੋ ਸਕਦਾ ਕਿ ਉਹ ਪਹਿਲੇ ਇੱਕ ਦੂਜੇ ਦੀਆਂ ਵੀਡੀਓ ਦਿਖਾ ਕੇ ਪੁੱਛ ਲੈਣ ਕਿ ਭਾਈ ਇਹ ਦੱਸ। ਸੋ ਜੋ ਸਾਨੂੰ ਸੂਤਰਾਂ ਤੋਂ ਪਤਾ ਲੱਗਾ ਉਹਦੇ 'ਚ ਇਹ ਪਤਾ ਲੱਗਾ ਕਿ ਉਸ ਨੇ ਬਹੁਤ ਜ਼ਿਆਦਾ ASI ਪ੍ਰਿਤਪਾਲ ਸਿੰਘ ਨੇ ਇਸ ਫਰਾਰੀ ਦੇ ਸਕੈਂਡਲ ਵਿੱਚ ਜੋ ਯੋਗਦਾਨ ਪਾਇਆ ਉਸ ਨੂੰ ਉਹਨੇ ਪੂਰਾ ਐਕਸਪੋਜ਼ ਕਰਤਾ ਕਿ ਇਹ ਕਿਵੇਂ ਵਾਪਰਿਆ, ਕਿਉਂ ਕਿ ਉਸ ਕੋਲ ਹੋਰ ਤਾਂ ਕੋਈ ਖਾਸ ਗੱਲਬਾਤ ਨਹੀਂ। ਦੂਜਾ ਉਸਨੇ ਬਹੁਤ ਸਾਰਾ ਕੁਝ ਉਹ ਦੀਪਕ ਟੀਨੂ ਬਾਰੇ ਦੱਸਿਆ ਕਿ ਉਹ ਕਿਵੇਂ ਓਪਰੇਟ ਕਰਦਾ ਸੀ, ਜਿਹੜਾ ਪੁਲਿਸ ਨੂੰ ਪਹਿਲੇ ਨਹੀਂ ਪਤਾ ਸੀ। ਉਸਨੇ ਉਹਨਾਂ ਲੋਕਾਂ ਦੇ ਵੀ ਨਾਂ ਦੱਸ ਦਿੱਤੇ ਹਨ ਜਿਹੜੇ ਲੋਕਾਂ ਨੇ ਇਹਨਾਂ ਨੂੰ ਇੱਥੋਂ ਭੱਜ ਕੇ ਬੰਬੇ ਤੱਕ ਪਹੁੰਚਣ ਵਿੱਚ ਸਹੂਲਤ ਦਿੱਤੀ ਹੈ, ਕਿਉਂਕਿ ਜਤਿੰਦਰ ਕੌਰ ਨੂੰ ਇਹ ਪਤਾ ਲੱਗ ਗਿਆ ਕਿ ਹੁਣ ਉਹਦੀ ਬਾਕੀ ਦੀ ਜ਼ਿੰਦਗੀ ਜਿਹੜੀ ਹੈ ਉਹ ਜੇਲ੍ਹ ਵਿੱਚ ਅਤੇ ਕੋਰਟ ਕਚਹਿਰੀਆਂ ਵਿੱਚ ਹੀ ਗੁਜ਼ਰਨੀ ਹੈ। ਜੇਕਰ ਉਹ ਗੈਂਗਸਟਰਾਂ ਬਾਰੇ ਬਹੁਤ ਜ਼ਿਆਦਾ ਭੇਦ ਖੋਲ੍ਹ ਦੇਗੀ ਤਾਂ ਹੋ ਸਕਦਾ ਉਹਨੂੰ ਇਹ ਮਹਿਸੂਸ ਹੁੰਦਾ ਹੋਵੇ ਕਿ ਉਹਦੀ ਜਾਨ ਨੂੰ ਵੀ ਖਤਰਾ ਹੋ ਸਕਦਾ। ਸੋ ਇਹਦੇ ਬਾਰੇ ਇੱਕ ਹੋਰ ਗੱਲ ਕਰਨੀ ਬੜੀ ਜ਼ਰੂਰੀ ਹੈ ਕਿ ਜਿਹੜੀ ਮਾਨਸੇ ਦੀ ਪੁਲਿਸ ਹੈ, SSP ਮਾਨਸਾ ਗੌਰਵ ਧੂੜ, ਉਹ ਇੰਨੇ ਇਨਕੰਪੀਟੈਂਟ ਪੁਲਿਸ ਅਫਸਰ ਸਾਬਤ ਹੋਏ ਸਿੱਧੂ ਮੂਸੇਵਾਲਾ ਦੇ ਕਤਲ ਕੇਸ ਵਿੱਚ, ਉਹਦੇ ਕਤਲ ਹੋਣ ਤੋਂ ਪਹਿਲੇ ਸਮੇਂ 'ਚ ਅਤੇ ਉਹਦੇ ਕਤਲ ਹੋਣ ਤੋਂ ਬਾਅਦ ਦੇ ਸਮੇਂ 'ਚ, ਕਿਉਂਕਿ SSP ਨੇ ਜਿਹੜਾ CIA ਸਟਾਫ ਹੈ ਮਾਨਸੇ ਦਾ ਉਹਦੇ ਵਿੱਚ ਇੱਕ ਇੰਟਰਨੈਸ਼ਨਲ ਨਾਮੀ ਗੈਂਗਸਟਰ ਸੀ ਠਹਿਰਿਆ ਹੋਇਆ, ਜਿਹਦੇ 'ਤੇ 58 ਕਤਲ, ਐਕਸਟੋਰਸ਼ਨ ਅਤੇ ਰੇਪ ਦੇ ਕੇਸ ਹਨ ਅਤੇ ਉਹ ਪਹਿਲੇ ਪੰਚਕੂਲੇ ਤੋਂ ਹਰਿਆਣੇ ਪੁਲਿਸ ਤੋਂ ਵੀ ਭੱਜ ਚੁੱਕਾ ਹੈ। ਅਜਿਹੇ ਗੈਂਗਸਟਰ ਨੂੰ CIA ਵਿੱਚ ਜਦੋਂ ਬੰਦ ਰੱਖਿਆ ਗਿਆ, ਨਜ਼ਰਬੰਦ ਰੱਖਿਆ ਗਿਆ, ਹਵਾਲਾਤ 'ਚ ਰੱਖਿਆ ਗਿਆ ਇੰਟੈਰੋਗੇਸ਼ਨ ਲਈ, ਅਤੇ ਉਹਦੇ ਆਸ ਪਾਸ ਚੌਕਲੀ ਲਈ ਪੁਲਿਸ ਫੋਰਸ ਵਧਾਉਣੀ ਚਾਹੀਦੀ ਸੀ।
ਉੱਥੇ ਕਈ ਦੂਸਰੇ ਡਿਸਟ੍ਰਿਕਟਾਂ ਤੋਂ ਵੀ ਲਿਆ ਕੇ ਪੁਲਿਸ ਵਾਲੇ ਲਾਣੇ ਚਾਹੀਦੇ ਸੀ ਤਾਂ ਜੋ ਇਹ ਪੁਲਿਸ ਵਾਲੇ ਉਹਦੇ ਨਾਲ ਜਿਹੜੇ ਘੁੱਲੇ ਮਿਲੇ ਹੋਏ ਸੀ, ਚਾਹੇ ਪੈਸੇ ਕਰਕੇ ਘੁੱਲੇ ਮਿਲੇ ਸੀ ਜਾਂ ਹੋਰ ਲਾਲਚਾਂ ਕਰਕੇ, ਉਹਨਾਂ ਉੱਪਰ ਵੀ ਜਿਹੜੀ ਇਹ ਨਜ਼ਰਸ਼ਾਨੀ ਕੀਤੀ ਜਾ ਸਕੇ। ਜੋ ਨਹੀਂ ਕੀਤੀ ਗਈ ਉਹਦੀ ਜ਼ਿੰਮੇਵਾਰੀ SP ਡਿਟੈਕਟਿਵ ਅਤੇ DSP ਡਿਟੈਕਟਿਵ ਮਾਨਸਾ ਦੋਵਾਂ 'ਤੇ ਜਾਂਦੀ ਹੈ ਅਤੇ ਸਭ ਤੋਂ ਜ਼ਿਆਦਾ ਪੈਂਦੀ ਹੈ SSP ਗੌਰਵ ਧੂਰ 'ਤੇ, ਜਿਸ ਨੂੰ ਹਲੇ ਤੱਕ ਕਿਸੇ ਨੇ ਕੁਛ ਨਹੀਂ ਕਿਹਾ। ਹੋ ਸਕਦਾ ਆਉਣ ਵਾਲੇ ਸਮੇਂ 'ਚ ਕੋਈ ਕਾਰਵਾਈ ਹੋਏ, ਕਿਉਂਕਿ ਉਹਦਾ ਉੱਥੋਂ ਬਦਲਣਾ ਬਹੁਤ ਜ਼ਰੂਰੀ ਹੈ। ਇਹ ਉਹਦੀ ਗੈਰ ਜ਼ਿੰਮੇਵਾਰੀ ਸੀ, ਇਰਰਿਸਪੋਂਸੀਬਿਲਟੀ ਸੀ, ਔਰ ਉਹਦਾ ਜਿਹੜਾ ਪੁਲਿਸ ਪ੍ਰੋਫੈਸ਼ਨਲ ਨਹੀਂ ਹੈਗਾ ਉਹ, ਜਿਸ ਕਰਕੇ ਸਿੱਧੂ ਮੂਸੇਵਾਲੇ ਦਾ ਕਤਲ, ਉਹਦੇ ਜਿਹੜੇ ਵਿਰੋਧੀ ਗੈਂਗਸਟਰ ਸੀ, ਦੁਸ਼ਮਣ ਸੀਗੇ, ਉਹ ਬੜੇ ਸੌਖੇ ਢੰਗ ਨਾਲ ਅੰਜਾਮ ਦੇ ਕੇ ਭੱਜ ਗਏ। ਸੋ ਇਹ ਜਿਹੜਾ ਕੈਚ ਹੈ ਜਤਿੰਦਰ ਕੌਰ, ਇਹ ਅਸੀਂ ਕਹਿ ਸਕਦੇ ਹਾਂ IG ਪਟਿਆਲਾ MS ਚੀਮਾ, ਜਿਹੜੇ ਕਿ ਸਿੱਟ ਦੇ ਮੁਖੀ ਹਨ, ਅਤੇ ਅਡੀਸ਼ਨਲ IG ਐਂਟੀ ਗੰਗੈਸਟਰ ਟਾਸਕ ਫੋਰਸ ਉਪਿੰਦਰਜੀਤ ਸਿੰਘ, ਔਰ DSP AGTF ਬਿਕਰਮਜੀਤ ਬਰਾੜ, ਇਹਨਾਂ ਦੀ ਮਿਹਨਤ ਦਾ ਸਦਕਾ ਔਰ ਇਹਨਾਂ ਦੀ ਦੂਰ ਦ੍ਰਿਸ਼ਟੀ ਔਰ ਇਹਨਾਂ ਦੀ ਜਿਹੜੀ ਪੁਲਿਸ ਦੀ ਕੰਮ ਕਰਨ ਦੀ ਪ੍ਰੋਫੈਸ਼ਨਲ ਵਿਧੀ ਹੈ, ਉਹ ਪ੍ਰਕਿਰਿਆ ਜਿਹੜੀ ਇਹਨਾਂ ਨੇ ਅਡਾਪਟ ਕੀਤੀ ਕਿ ਇਹਨਾਂ ਨੇ ਉਸ ਨੂੰ ਹਵਾਈ ਜਹਾਜ਼ ਤੋਂ ਚੜ੍ਹ ਕੇ ਵਿਦੇਸ਼ ਪਹੁੰਚਣ ਤੋਂ ਪਹਿਲੇ ਗ੍ਰਿਫਤਾਰ ਕਰ ਲਿਆ। ਸਾਨੂੰ ਇਸ ਸਿੱਟ ਨੂੰ ਸ਼ਾਬਾਸ਼ ਦੇਣੀ ਪਏਗੀ, ਜਿੱਥੇ ਅਸੀਂ SSP ਗੌਰਵ ਦੀ ਨਿੰਦਾ ਕਰਦੇ ਹਾਂ ਅਤੇ ਮੰਗ ਕਰਦੇ ਹਾਂ, ਅਤੇ ਲੋਕਾਂ ਨੇ ਵੀ ਮੰਗ ਕੀਤੀ ਹੈ ਕਿ ਉਹਨੂੰ ਬਦਲਿਆ ਜਾਣਾ ਚਾਹੀਦਾ। ਉੱਥੇ ਇਸ ਸਿੱਟ ਦੀ ਕਾਮਯਾਬੀ ਲਈ ਅਸੀਂ ਐਪਰੀਸ਼ੀਏਟ ਵੀ ਕਰਦੇ ਹਾਂ, ਕਿਉਂਕਿ ਹੁਣ ਪੁਲਿਸ ਕੋਲ ਟੀਨੂ ਬਾਰੇ ਅਤੇ ASI ਪ੍ਰਿਤਪਾਲ ਸਿੰਘ ਬਾਰੇ ਸਾਰਾ ਭੇਦ ਖੁਲਾਸਾ ਸਾਹਮਣੇ ਆ ਜਾਏਗਾ ਕਿ ਉਹਨੂੰ ਕਿੰਨੀ VIP ਟਰੀਟਮੈਂਟ ਦਿੱਤੀ ਗਈ ਹੈ। ਸਿੱਧੂ ਮੂਸੇਵਾਲੇ ਦੇ ਫਾਦਰ ਬਲਕੌਰ ਸਿੰਘ ਨੇ ਕਈ ਵਾਰੀ ਕਿਹਾ ਕਿ ਵੀ ਸਾਨੂੰ ਨਿਆਂ ਦੀ ਉਮੀਦ ਨਹੀਂ, ਕਿਉਂਕਿ ਪੁਲਿਸ ਅਤੇ ਗੈਂਗਸਟਰਾਂ ਨਾਲ ਘੁੱਲੀ ਮਿਲੀ ਹੋਈ ਹੈ। ਇਹ ਜਿਹੜਾ ਘੁਲਿਆ ਮਿਲਿਆ ਹੋਣਾ ਹੈ ਉਹ ਸਾਨੂੰ ਸਮਝਣਾ ਚਾਹੀਦਾ, ਉਹ ਸਿਰਫ ਖਾਣ ਪੀਣ ਤੱਕ ਨਹੀਂ ਹੁੰਦਾ, ਕਿਉਂਕਿ ਗੈਂਗਸਟਰਾਂ ਕੋਲ ਲੁੱਟ ਦਾ ਇੰਨਾ ਪੈਸਾ ਹੁੰਦਾ ਫਰੋਤੀਆਂ ਦਾ ਕਿ ਉਹ ਪੁਲਿਸ ਵਾਲਿਆਂ ਨੂੰ ਨਿਹਾਲ ਕਰ ਸਕਦੇ। ਔਰ ਅਜਿਹੇ ਜਿਹੜੇ ਉੱਚ ਪਾਏ ਦੇ ਬੜੇ ਸੀਰੀਅਸ ਕੇਸ ਹੈ ਜਿਹਦੀਆਂ ਨੈਸ਼ਨਲ ਅਤੇ ਇੰਟਰਨੈਸ਼ਨਲ ਡਿਮੈਂਸ਼ਨ ਹਨ, ਉਹ ਤੁਹਾਨੂੰ ਪਤਾ ਹੀ ਹੈ, ਜਿਵੇਂ ਗੋਲਡੀ ਬਰਾੜ ਨੇ ਸਭ ਤੋਂ ਪਹਿਲੇ ਆਪਣੀ ਫੀਸ 'ਤੇ ਪੋਸਟ ਪਾਈ ਫੇਸਬੁੱਕ 'ਤੇ ਕਿ ਇਹਦੇ ਕਤਲ ਦਾ ਅੰਜਾਮ ਅਸੀਂ ਅਰੇਂਜ ਕੀਤਾ, ਅਸੀਂ ਕੀਤਾ। ਤੋ ਟੀਨੂ ਨੇ ਇਹਦੇ ਲਈ ਸਾਰੀ ਸਮੱਗਰੀ, ਯਾਨੀ ਲੋਜਿਸਟਿਕ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ, ਇਹ ਕਿਵੇਂ ਕਰਨਾ, ਵਹੀਕਲ, ਹਥਿਆਰ, ਇਹ ਸਾਰੀਆਂ ਚੀਜ਼ਾਂ ਮੁਹੱਈਆ ਕਰਵਾਉਣ ਵਿੱਚ ਮਦਦ ਕੀਤੀ ਹੈ। ਹੁਣ ਉਹ ਫਰਾਰ ਹੈ, ਔਰ ਇਸ ਤੋਂ ਬਾਅਦ ਜਿਹੜਾ ਜੇਲ੍ਹ ਤੰਤਰ ਹੈ ਜਿਹਦੇ ਵਿੱਚ ਟੀਨੂ ਕੋਲ ਮੋਬਾਈਲ ਸੀ, ਟੀਨੂ ਮੋਬਾਈਲ 'ਤੇ ਗੱਲਾਂ ਕਰਦਾ ਸੀ, ਔਰ SS ਜਿਹੜਾ ASI ਸੀ ਉਹ ਇੰਨਾ ਸਾਜ਼ਿਸ਼ੀ ਸੀ ਕਿ ਪ੍ਰਿਤਪਾਲ ਸਿੰਘ 4 ਵਾਰੀ ਉਹਨੂੰ ਜੇਲ੍ਹ 'ਚੋਂ ਲਿਆਇਆ, ਇਹ ਕੋਰਟ ਨੂੰ ਇਹ ਕਹਿ ਕੇ ਕਿ ਇਨਵੈਸਟੀਗੇਸ਼ਨ ਵਿੱਚ ਹਲੇ ਇਹਦੀ ਲੋੜ ਹੈ। ਲੇਕਿਨ ਜੋ ਪੁਲਿਸ ਨੇ FIR ਕੱਟੀ ਹੈ ਉਹਦੇ 'ਤੇ ਵੀ ਕੁਝ ਕਹਿਣਾ ਬਣਦਾ। FIR ਵਿੱਚ ਇਹ ਨਹੀਂ ਲਿਖਿਆ ਕਿ ਉਹ ਕਿੱਥੋਂ ਫਰਾਰ ਹੋਇਆ, FIR ਖੁੱਲ੍ਹੀ ਛੱਡੀ ਗਈ ਹੈ। ਇਹ ਵੀ ਨਹੀਂ ਲਿਖਿਆ ਕਿ ਜਿਹੜੇ ਉਹ ਹਥਿਆਰ ਦੀ ਰਿਕਵਰੀ ਕਰਨੀ ਸੀ ਉਹ ਕਿਹੜੇ ਥਾਂ 'ਤੇ ਲੁਕੋਏ ਹੋਏ ਸੀ,
ਤੇ ਕਿੰਨੇ ਲੁਕੋਏ ਹੋਏ ਸੀ। ਔਰ ਪ੍ਰਿਤਪਾਲ ਸਿੰਘ ਉਸ ਨੂੰ ਬਿਨਾਂ ਹੱਥਕੜੀ ਦੇ ਅੱਧੀ ਰਾਤ ਨੂੰ ਇਕੱਲਾ ਹੀ ਗੱਡੀ 'ਚ ਘੁਮਾ ਰਿਹਾ ਸੀ। ਔਰ ਉਹ ਕਿਵੇਂ ਟਾਈਮ ਫਿਕਸ ਹੋਇਆ ਅਤੇ ਰਾਤ ਨੂੰ ਉੱਥੇ ਉਹਦੀ ਮਿੱਤਰ ਕਿਵੇਂ ਪਹੁੰਚੀ। ਸੋ ਇਹ ਜੋ ਸਾਰਾ ਕੁਝ ਹੈ ਇਹਦੇ ਵਿੱਚ ਇਹ ਵੀ ਪਤਾ ਲੱਗੇਗਾ ਕਿ ਟੀਨੂ ਜਿਹੜੀ ਯੂਜ਼ ਕਰ ਰਿਹਾ ਸੀ ਮੋਬਾਈਲ, ਕੀ ਉਹ ASI ਦਾ ਹੀ ਮੋਬਾਈਲ ਯੂਜ਼ ਕਰ ਰਿਹਾ ਸੀ ਜਾਂ ਉਸ ਲਈ ਕੋਈ ਸਪੈਸ਼ਲ ਮੋਬਾਈਲ ਅਰੇਂਜ ਕੀਤਾ ਗਿਆ ਪ੍ਰਾਈਵੇਟ ਜਿਹੜਾ ਕਿ ASI ਦਾ ਨਹੀਂ, ਅਤੇ ਉਹ ਮੋਬਾਈਲ ਕਿੱਥੇ ਹੈ। ਇਹ ਸਾਰੀਆਂ ਗੱਲਾਂ ਜਿਹੜੀਆਂ ਹੁਣ ਜਿਹੜੀ ਅੱਗੋਂ ਇਸ ਦੀ ਇਨਵੈਸਟੀਗੇਸ਼ਨ ਹੋਣੀ ਹੈ ਉਹਦਾ ਹਿੱਸਾ ਬਣਨਗੀਆਂ। ਔਰ ਇਹ ਸਭ ਨੂੰ ਪਤਾ ਲੱਗੇਗਾ ਕਿ ਪੁਲਿਸ ਅਤੇ ਗੈਂਗਸਟਰਾਂ ਦੀ ਜਿਹੜੀ ਆਪਣੀ ਸਾਂਝ ਹੈ ਔਰ ਇਹਨਾਂ ਦਾ ਜਿਹੜਾ ਘੁਲੇ ਮਿਲੇ ਹੋਣਾ ਹੈ, ਇਹ ਸਿਰਫ ਇਸ ਕੇਸ ਵਿੱਚ ਨਹੀਂ, ਇਹ ਬਾਕੀ ਪੰਜਾਬ ਵਿੱਚ ਵਾਪਰੇ ਕੇਸਾਂ ਵਿੱਚ ਵੀ ਜ਼ਰੂਰ ਹੋਵੇਗਾ। ਇਹਦੀ ਇਨਵੈਸਟੀਗੇਸ਼ਨ ਜਿਹੜੀ ਹੈ ਜਿਹੜੇ DGP ਗੌਰਵ ਯਾਦਵ ਹਨ ਉਹਨਾਂ ਨੂੰ ਇਸ ਲਈ ਵੀ ਇੱਕ ਵਿਸ਼ੇਸ਼ ਟੀਮ ਬਣਾਉਣੀ ਚਾਹੀਦੀ ਹੈ ਕਿ ਜਿੰਨੇ ਵੀ ਗੈਂਗਸਟਰਾਂ ਦੇ ਕੇਸ ਪੰਜਾਬ ਵਿੱਚ ਹੋਏ ਹਨ ਉਹਨਾਂ ਬਾਰੇ ਵੀ ਇੱਕ ਇਨਵੈਸਟੀਗੇਸ਼ਨ ਕੀਤੀ ਜਾਏ। ਸੋ ਅੱਜ ਦੀ ਚਰਚਾ ਨੂੰ ਇੱਥੇ ਹੀ ਖਤਮ ਕਰਦੇ ਹਾਂ। ਧੰਨਵਾਦ।